ਜਿਵੇਂ ਬੌਲ ਦੇ ਦੇਖੋ ਰ ਜਾਣ ਪੱਸੀ ਵਿੱਚੋਂ ਤੋੜ ਤੇਰੀ ਮੱਠੀ ਹੋ ਗਈ ਜਿਉਂ ਕਿ ਮੈਂ ਕੱਟ ਖੁੱਡੇ ਚੋਂ ਨਾ ਹਿੱਲਦੀ ਕਬੂਤਰੀ ਕੇ ਬਾਟ ਤੇਰੀ ਇਕੱਠੀ ਹੋ ਗਈ ਪਿੰਡ ਮਿਣ ਮਿਣ ਹੋ ਪਿੰਡ ਮਿਥ ਮਿਥ ਪਿੰਡ ਮਿਥ ਮਿਥ ਪੀਂਦਾ ਸੀ ਜੋ ਗੇਲਣਾ ਉਹ ਕਿੱਥੇ ਗਈ ਹਿੰਡ ਪੁੱਛਦਾ ਜੀਨੇ ਗੱਲ ਨਾ ਆਉਣ ਦਿੱਤੀ ਸਾਥ ਵਿੱਚ ਅੱਜ ਹੀ ਆਉੜੇ ਨਾ ਜਵਾਬ ਪੁੱਤ ਪਿੰਡ ਪੁੱਛਦਾ ਉਹ ਡਾਇਨਾਮਿਕ ਸ਼ਰਟਾਂ ਪਾ ਲੈ ਉਹਨੂੰ ਕਹਿੰਦਾ ਬੰਦਾ ਹੋ ਪਾਵੇਂ ਪੈਂਟ ਵਾਲੇ ਲੀੜੇ ਦੀਆਂ ਸ਼ਰਟਾਂ ਕਿਸਾਫਾ ਸਿਰੋਂ ਸਾਫ ਹੋ ਗਿਆ ਪੀਪੇ ਪਰੇ ਵੇ ਪੰਜੀਰੀਆਂ ਦੇ ਦੱਸ ਦੇ ਉਹ ਕਾਕਾ ਉਹ ਬਣਾ ਦੀ ਭਾਪ ਹੋ ਗਿਆ ਐਵੇਂ ਜਿਮ ਮਾਚ ਵੇ ਐਵੇਂ ਜਿਮ ਮਾਚ ਬਣਾਉਂਦੀ ਜ਼ੋਰ ਮਾਰਦਾ ਟੇਡਾ ਬੋਲਦਦਾ ਹੱਥੀ ਕੀਤਾ ਸਿੰਘ ਪੁੱਛਦਾ ਜੀਨੇ ਗੱਲ ਨਾ ਆਉਣ ਦਿੱਤੀ ਮੋੜ ਤੇ ਅਜਿਹਾ ਉੜੇ ਨਾ ਜਵਾਬ ਪੁੱਤ ਅਗਲਾ ਪੈਰਾ ਕਹਿੰਦਾ ਹੋ ਛੁੱਟੀ ਠੋਕ ਕੇ ਸਕੂਲੋਂ ਮਨ ਮਰਜੀ ਨਾ ਡੇਰੇ ਖਾਣ ਜੱਗ ਜਾਂਦਾ ਸੀ ਮੱਝ ਬਿਚਰੀ ਵੀ ਨਿਕਲੇ ਨਾ ਤੋਬਿਓਂ ਕੇ ਜੋਤਾ ਜੋਤਾ ਲੱਗ ਜਾਂਦਾ ਸੀ ਤਾਂਸ਼ ਵੱਡੀ ਨਾ ਤਾਂਸ਼ ਨਹੀਂ ਵੱਟਦੇ ਹੁੰਦੇ ਤਾਂਸ਼ ਵੱਡੀ ਨਾ ਹੱਥਾਂ ਨੂੰ ਲੱਗੇ ਉਪਰੀ ਕਦੇ ਸਾਥ ਦਾ ਹੁੰਦਾ ਸੀ ਜਿਹੜਾ ਕਿੰਗ ਪੁੱਛਦਾ ਜੀਨੇ ਗੱਲ ਨਾ ਆਉਣ ਦਿੱਤੀ ਮੋੜ ਤੇ ਅੱਜ ਆਉੜੇ ਨਾ ਜਵਾਬ ਪੁੱਤ ਪਿੰਡ ਪੁੱਛਦਾ ਹੋ ਸ਼ਾਇਰ ਖਾ ਗਿਆ ਅੱਖਾਂ ਦੀ ਤੇਰੀ ਲਾਲੀ ਬੇਬੇ ਦੀ ਸਾਰੀ ਨਿਗਾਹ ਖਾਂ ਲਈ ਫੋਟੋ ਪਹੀਦੀ ਫੋਟੋ ਖਿੱਚ ਕੇ ਪਹੀਦੀ ਲਾਵੇਂ ਸੀਨੇ ਨਾਲ ਉਂ ਚੰਡੀਗੜ੍ਹ ਕੋਠੀ ਪਾ ਲਈ ਕੱਖ ਖੱਬਲਾਂ ਦਾ ਚੰਗਾ ਸੀ ਮਨਾਲੀਆਂ ਕਾਂ ਤੋਂ ਜ਼ਿੰਦਗੀ 'ਚ ਆਏ ਬਲ ਬਿੰਗ ਪੁੱਛਦਾ ਹੋਇ ਉਹ ਜੀ ਨੇ ਗੱਲ ਨਾ ਆਉਣ ਦਿੱਤੀ ਮੋੜ ਤੇ ਅੱਜ ਔੜੇ ਨਾ ਜਵਾਬ ਪੁੱਤ ਪਿੰਡ ਪੁੱਛਦਾ ਇਹ ਸਾਰੇ ਉਹ ਬੰਦਿਆਂ ਨੂੰ ਸਮਰਪਿਤ ਆ ਜਿਨ੍ਹਾਂ ਨੇ ਸੱਥਾਂ 'ਚ ਮਹਿਫਲਾ ਲਾਈਆਂ ਤੇ ਅੱਜ ਕਿਸੇ ਜ਼ਿੰਮੇਵਾਰੀਆਂ 'ਚ ਫਿਕਰਾਂ 'ਚ ਕਮਾਈਆਂ ਚੜ੍ਹ ਜਿਕੇ ਚੁੱਪਚਾਪ ਹੋ ਗਏ ਨੇ ਓਕੇ ਫੋਕ ਪਲੀਜ਼